ਸਾਹਿਬ ਕੁਲਵੰਤ ਸਿੰਘ ਜੀ ਸਾਡੇ ਨਾਲ ਨੇ। ਸਕੱਤਰ ਸਾਹਿਬ, ਤੁਸੀਂ ਇੰਟਰਵਿਊ ਦੇ ਵਿੱਚ ਵੀ ਇਹ ਕਿਹਾ ਸੀ, ਹੁਣੇ ਵੀ ਤੁਸੀਂ ਇਹ ਕਿਹਾ ਕਿ ਸਰਦਾਰ ਭਾਨ ਸਿੰਘ ਨੇ ਸਾਈਨ ਕੀਤੇ ਹੋਏ ਸੀ, ਉਸ ਤੋਂ ਬਾਅਦ ਫਿਰ ਤੁਸੀਂ ਵੀ ਸਾਈਨ ਕਰਤੇ, ਪਰ ਤੁਸੀਂ ਸਮਾਨ ਦੇਖਿਆ ਨਹੀਂ। ਉਸ ਤੋਂ ਬਾਅਦ ਵੀ ਕਦੇ ਤੁਸੀਂ ਇਹ ਸੋਚਿਆ ਨਹੀਂ ਵੀ ਤੁਸੀਂ ਕਦੇ ਜਾ ਕੇ ਉਹ ਸਮਾਨ ਦੇਖੋ ਕੀ ਕੁਛ ਵਾਪਸ ਆਇਆ? ਮੈਂ ਤੁਹਾਨੂੰ ਪਹਿਲਾਂ ਵੀ ਭੈਣ ਜੀ ਬੇਨਤੀ ਕਰ ਚੁੱਕਾ, ਇਹ ਇੰਡੀਪੈਂਡੈਂਟ ਮਹਿਕਮਾ, ਇਹ ਸਕੱਤਰ ਤੇ ਪ੍ਰਧਾਨ ਦੇ ਮਤਹਿਤ ਡਾਇਰੈਕਟ ਆ, ਉਹ ਡਾਇਰੈਕਟ ਬੋਰਡ ਆ, ਇੰਡੀਪੈਂਡੈਂਟ ਬੋਰਡ ਆ, ਇਹਦੇ ਵਿੱਚ ਮੇਰਾ ਦਖਲ ਦੇਣ ਦਾ ਮੁੜ ਕੇ ਕੰਮ ਨਹੀਂ, ਅਤੇ ਨਾ ਮੈਂ ਬਿਨਾਂ ਵਜ੍ਹਾ ਅਸੀਂ ਕਿਸੇ ਦੇ ਕੋਈ ਵੀ ਅਧਿਕਾਰੀ ਜਿਹੜਾ ਕਿਸੇ ਦੇ ਮਾਮਲੇ 'ਚ, ਔਰ ਸਰਦਾਰ ਭਾਨ ਸਿੰਘ ਮੇਰੇ ਸੀਨੀਅਰ ਸੀ, ਮੈਂ ਉਹਨਾਂ 'ਤੇ ਡਾਊਟ ਕਿਵੇਂ ਕਰ ਸਕਦਾ? ਬਿਲਕੁਲ ਨਹੀਂ ਡਾਊਟ ਕਰ ਸਕਦੇ, ਪਰ ਇੱਕ ਸਾਈਨ ਕੀਤੇ ਸੀ, ਪਰ ਜੇ ਤੁਸੀਂ ਸਕੱਤਰ ਨਾ ਵੀ ਹੁੰਦੇ ਹੋਏ, ਅਹੁਦੇ ਦੀ ਦਖਲ ਅੰਦਾਜ਼ੀ ਨਾ ਵੀ ਕਰਦੇ ਹੋਏ, ਇੱਕ ਐਜ਼ ਏ ਸਿੱਖ ਆਪਾਂ ਨੂੰ ਇੱਕ ਖਿੱਚ ਹੁੰਦੀ ਹੈ ਜਾ ਕੇ ਦੇਖੀਏ ਕਿਹੜੀਆਂ ਕਿਹੜੀਆਂ ਚੀਜ਼ਾਂ ਆਈਆਂ, ਕਦੇ ਵੀ ਤੁਸੀਂ ਗਏ ਨਹੀਂ ਲਾਇਬ੍ਰੇਰੀ, ਕਦੇ ਵੀ ਪੁੱਛਿਆ ਨਹੀਂ? ਤੁਸੀਂ ਅੰਦਾਜ਼ਾ ਲਾਓ ਕਿ ਇਹ ਅਦਾਰਾ ਕਿੱਡਾ ਵੱਡਾ ਆ, ਹਰ ਗੱਲ ਜਿਹੜੀ ਆ, ਹਰ ਜੇ ਤੁਸੀਂ ਦੱਸੋ ਇਸ ਅਦਾਰੇ 'ਚ ਸੈਕਟਰੀ ਲੈਵਲ ਦਾ ਬੰਦਾ ਜਿਹੜਾ ਆ, ਇੱਕ ਹਰ ਕੰਮ ਦੇ ਵਿੱਚ ਆ ਕੇ ਵੀ ਮੈਂ ਆ ਕੇ ਆਪ ਇੱਥੇ ਇੰਸਪੈਕਸ਼ਨ ਬ੍ਰਾਂਚ ਵੀ ਆ, ਚੀਫ ਇੰਸਪੈਕਟਰ ਵੀ ਹੁੰਦਾ, ਜੇ ਕੋਈ ਡਾਊਟ ਹੋਵੇ ਤਾਂ ਅਸੀਂ ਉਹਨਾਂ ਦੀ ਡਿਊਟੀ ਲਾ ਸਕਦੇ ਹਾਂ, ਲੇਕਿਨ ਹੁਣ ਤੱਕ ਸਾਨੂੰ ਡਾਊਟ ਹੋਇਆ ਨਹੀਂ। ਤੁਸੀਂ ਉਦੋਂ ਕਿਹੜੇ ਡਿਪਾਰਟਮੈਂਟ ਦੇ ਸਕੱਤਰ ਸੀਗੇ? ਮੈਂ ਮੇਰੇ ਕੋਲ ਟਰੱਸਟਾਂ ਦਾ ਸੀ। ਠੀਕ ਹੈ, ਅਤੇ ਲਾਇਬ੍ਰੇਰੀ ਕਿਹੜੇ ਸਕੱਤਰ ਦੇ ਅੰਡਰ ਆਉਂਦੀ ਸੀ? ਲਾਇਬ੍ਰੇਰੀ ਮੈਂ ਤੈਨੂੰ ਕਹਿਣ ਡਿਆ ਵੀ ਇਹ ਸਿੱਧੀ ਜਿਹੜਾ ਹੈ ਇਹ ਇੰਡੀਪੈਂਡੈਂਟ ਬੋਰਡ ਆ, ਔਰ ਇਹਦਾ ਪ੍ਰਧਾਨ ਜਿਹੜਾ ਇਹਦਾ ਚੇਅਰਮੈਨ ਹੁੰਦਾ, ਸੈਕਟਰੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਉਹ ਸੈਕਟਰੀ ਸਿੱਧੇ ਮਤਹਿਤ ਸੈਕਟਰੀ ਦਿੰਦੇ ਆ। ਜਿਸ ਤਰ੍ਹਾਂ SGPC ਦੇ ਵਿੱਚ ਆਡਿਟ ਹੁੰਦਾ ਆ, ਲਾਇਬ੍ਰੇਰੀ ਦਾ ਆਡਿਟ ਨਹੀਂ ਹੋਣ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਕਿ ਉਹਦੇ ਵਿੱਚ ਕਿੰਨੀਆਂ ਕਿਤਾਬਾਂ ਨੇ, ਕਦੋਂ ਆਈਆਂ ਗਈਆਂ? ਕਿਤਾਬਾਂ ਹੁੰਦਾ ਆ, ਫਿਜ਼ੀਕਲ ਚੈਕਿੰਗ ਜਿਹੜੀ ਆ, ਇਹ ਜਦੋਂ ਲਾਇਬ੍ਰੇਰੀਅਨ ਇੱਕ ਲਾਇਬ੍ਰੇਰੀਅਨ ਜਦੋਂ ਦੂਜੇ ਕੋਲ ਜਾਣ ਚਾਰ ਦਾ, ਇਹ ਉਹਦੀ ਡਿਊਟੀ ਬਣਦੀ ਆ ਵੀ ਇਹ ਦੇਖੇ ਵੀ ਜੋ ਲਾਇਬ੍ਰੇਰੀ ਦੇ ਵਿੱਚ ਪਹਿਲਾਂ ਹੈਗਾ ਆ, ਜੋ ਮੈਂ ਚਾਰਜ ਉੱਤੇ ਲੈਣ ਡਿਆ ਉਹ ਪੂਰਾ ਹੈ ਕਿ ਨਹੀਂ, ਇਹ ਜਿਨ੍ਹਾਂ ਨੇ ਜੇ ਕਿਸੇ ਨੇ ਅਣਗਹਿਲੀ ਕੀਤੀ ਆ ਉਹ ਦੋਸ਼ੀ ਸਾਹਮਣੇ ਆਉਣਗੇ, ਇਹ ਅਣਗਹਿਲੀ ਤਾਂ ਉਹਨਾਂ ਦੀ ਹੈ। ਅਗਰ ਮੇਰੇ ਕੋਲ ਕੋਈ ਚਾਰਜ ਹੈ ਜ਼ਿੰਮੇਵਾਰੀ, ਮੈਂ ਰਿਟਨ ਲਈ ਆ ਅੱਗੇ ਕੋਲ, ਮੇਰਾ ਫਰਜ਼ ਬਣਦਾ ਵੀ ਜਦੋਂ ਮੈਂ ਕਿਸੇ ਨੂੰ ਦੂਜਿਆਂ ਕੋਲ ਚਾਰਜ ਦਿੰਦਾ ਹੁਣ ਇਹ ਸੰਭਾਲ ਕੇ ਜਾਵਾਂ ਵੀ ਆਹ ਸਮਾਨ ਆਪਣਾ ਦੇਖੋ ਘੱਟ ਵੱਧ ਨਹੀਂ, ਜੇ ਘੱਟ ਵੱਧ ਸੀ ਤਾਂ ਕਿਸੇ ਨੂੰ ਰਿਪੋਰਟ ਕਰਨੀ ਚਾਹੀਦੀ ਸੀ। ਅਣਗਹਿਲੀ ਹੈ ਜਿਹੜੀ, ਅਣਗਹਿਲੀ ਛੋਟੇ ਕਰਮਚਾਰੀਆਂ ਦੀ ਤੁਸੀਂ ਮੰਨਦੇ ਹੋ ਕਿ ਵੱਡਿਆਂ ਦੀ ਹੋਈ ਹੋਏਗੀ? ਦੇਖੋ ਅਣਗਹਿਲੀ ਲਈ ਇਹਦੇ 'ਚ ਡਾਇਰੈਕਟ ਜਿਹੜਾ ਇੰਚਾਰਜ ਜਿਹੜਾ ਉੱਥੇ ਹੁੰਦਾ ਆ, ਇੰਡੀਪੈਂਡੈਂਟ ਡਾਇਰੈਕਟਰ ਜਿਹੜਾ ਵੀ ਉੱਥੇ ਹੁੰਦਾ ਆ, ਲਾਇਆ ਹੁੰਦਾ ਆ, ਸਭ ਤੋਂ ਮੇਨ ਜ਼ਿੰਮੇਵਾਰ ਹੁੰਦਾ ਆ, ਲਾਇਬ੍ਰੇਰੀਅਨ ਦੇ ਕੋਲ ਜਿਹੜਾ ਚਾਰਜ ਹੁੰਦਾ ਉਹਦਾ ਜ਼ਿੰਮੇਵਾਰ ਲਾਇਬ੍ਰੇਰੀਅਨ ਹੈ। ਹੁਣ ਵੀ ਜਿੰਨਾ ਲਾਇਬ੍ਰੇਰੀ ਦਾ ਇੰਚਾਰਜ ਜਿਹੜਾ ਆ ਉਹਦੇ ਕੋਲ ਜਿੰਨਾ ਚਾਰਜ ਆ ਉਹਦਾ ਜਵਾਬਦੇਹ ਉਹ ਆ। ਜੇ ਕਿਸੇ ਨੂੰ ਇੱਕ ਗੱਲ ਤੁਸੀਂ ਕਲੀਅਰ ਆ ਵੀ ਉਸ ਲਾਇਬ੍ਰੇਰੀ ਦੇ ਵਿੱਚੋਂ ਜਿਹੜਾ ਇੱਕ ਉਹ ਇੱਕ ਐਸਾ ਸਥਾਨ ਆ ਲਾਇਬ੍ਰੇਰੀ ਆ ਵੀ ਜਿਹਦੇ ਰੇਅਰ ਬੁੱਕ ਹੀ ਉੱਥੇ ਜਿਹੜੀਆਂ ਰੱਖੀਆਂ ਜਾਂਦੀਆਂ ਵੀ ਜਿਹੜੀਆਂ ਬਾਹਰੋਂ ਕਿਤੇ ਨਾ ਮਿਲਣ, ਉਹਨਾਂ ਦੇ ਵਿੱਚੋਂ ਬਾਹਰ ਕੋਈ ਜਿਹੜੀ ਆ ਉਹ ਨਹੀਂ ਲਿਜਾ ਸਕਦਾ, ਅਗਰ ਕੋਈ ਬਾਹਰ ਲਿਜਾਂਦਾ ਉਹ ਦੋਸ਼ੀ ਆ। ਸਕੱਤਰ ਸਾਹਿਬ, ਅੱਜ ਮੁੱਖ ਸਕੱਤਰ ਰੂਪ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ 205 ਸਰੂਪ ਨੇ ਉਹ ਵਾਪਸ ਆਏ ਨੇ, 205 ਸਰੂਪ ਅੰਦਰ ਜਦੋਂ ਮੀਟਿੰਗ ਹੋਈ ਹੈ ਕਿਸੇ ਨੇ ਵੀ ਕਿਹਾ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਉਹ ਸਰੂਪ ਫਿਜ਼ੀਕਲੀ? ਕਿਉਂ ਨਹੀਂ ਦਿਖਾ ਦੇਣਗੇ, ਅਤੇ ਹੁਣ ਫਿਜ਼ੀਕਲੀ ਦੇਖਣਾ ਚਾਹੁੰਦੇ ਆ, ਲਾਇਬ੍ਰੇਰੀ ਖੁੱਲ੍ਹੀ ਆ, ਕਿਸੇ ਵੇਲੇ ਤੁਸੀਂ ਜਾ ਕੇ ਦੇਖ ਸਕਦੇ। ਪਰ ਸਕੱਤਰ ਸਾਹਿਬ ਨੇ ਇਹ ਵੀ ਕਿਹਾ ਨਾ ਕਿ ਪੜਤਾਲ ਹੋ ਰਹੀ ਹੈ, ਇੰਸਪੈਕਸ਼ਨ ਲਈ ਕਿਸੇ ਨੂੰ ਪਰਮਿਸ਼ਨ ਨਹੀਂ ਮਿਲੀ। ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਜਿਹੜੇ ਜਿੰਨੇ ਆਏ ਆ ਉਸ ਤੋਂ ਵੱਧ ਸਰੂਪ ਸਾਡੇ ਰਿਕਾਰਡ ਵਿੱਚ ਮੌਜੂਦ ਨੇ, ਇਹ ਪੜਤਾਲ ਜਿਹੜੀ ਆ ਉਹ ਹੋਏਗੀ ਵੀ ਆਇਆ ਜਿਹੜੇ ਸਰੂਪ ਜਿਹੜੇ ਉਦੋਂ ਆਏ ਸੀ ਉਹ ਉਹਨਾਂ ਦੇ ਵਿੱਚੋਂ ਕੋਈ ਮਿਸਿੰਗ ਤਾਂ ਨਹੀਂ,
ਉਹ ਸਾਰੇ ਹੈਗੇ ਕਿ ਨਹੀਂ, ਇਹ ਪੜਤਾਲ ਦਾ ਵਿਸ਼ਾ ਹੈ। ਸਕੱਤਰ ਸਾਹਿਬ, ਜਿਹੜੀ ਮੰਗ ਹੁਣ ਤੱਕ ਉੱਠਦੀ ਰਹੀ ਹੈ ਕਿ ਫੌਜ ਨੇ ਹਾਲੇ ਤੱਕ ਸਮਾਨ ਵਾਪਸ ਨਹੀਂ ਕੀਤਾ, ਕਿੰਨੀ ਗਿਣਤੀ ਦੇ ਵਿੱਚ ਹਾਲੇ ਤੱਕ ਫੌਜ ਕੋਲ ਸਮਾਨ ਪਿਆ ਹੈਗਾ, ਕਿਉਂਕਿ ਇਹ ਮੰਗ ਹੈ ਜਿਹੜੀ ਸ਼ਾਇਦ ਕਿਤੇ ਨਾ ਕਿਤੇ ਇਸ ਪੂਰੇ ਮਸਲੇ ਦੇ ਵਿੱਚ ਰੁਲ ਰਹੀ ਹੈ, ਤੁਸੀਂ ਕੀ ਮੰਗ ਕਰਦੇ ਹੋ ਅੱਜ? ਜਿਹੜੀ ਮੰਗ ਹੈ ਇਹ ਬਕਾਇਦਾ ਡਿਮਾਂਡ ਜਿਹੜੀ ਆ ਉਹ ਪਹਿਲਾਂ ਸਰਕਾਰ ਨੂੰ ਭੇਜੀ ਜਾ ਸਕਦੀ ਆ। ਸਰੂਪ ਸਿੰਘ ਨੇ ਅੱਜ ਵੀ ਕਲੀਅਰ ਕਰਤਾ ਕਿ ਸਾਡੇ ਕੋਲ ਜਿਹੜਾ ਪਹਿਲਾ ਰਿਕਾਰਡ ਸੀ 84 ਤੋਂ ਐਕਸ਼ਨ ਤੋਂ ਪਹਿਲਾਂ ਉਹ ਇੰਨਾ ਸੀ, ਆਹ ਇੰਨੀਆਂ ਸਾਡੀਆਂ ਬੁੱਕਸ ਸਨ, ਆਹ ਸਾਡੇ ਇੰਨੇ ਕੁ ਸਾਡੇ ਬਾਕੀ ਸਮਾਨ ਸੀ, ਇੰਨੇ ਮਹਾਰਾਜ ਦੇ ਸਰੂਪ ਸਨ, ਉਹਨਾਂ ਵਿੱਚੋਂ ਇਹ ਆਏ, ਇੰਨੇ ਆਏ ਆ ਅਤੇ ਬਾਕੀ ਨਹੀਂ ਆਏ, ਇਹ ਸਰਕਾਰ ਦੱਸੇ ਵੀ ਬਾਕੀ ਕਿਉਂ ਨਹੀਂ ਦਿੱਤੇ। ਬਹੁਤ ਬਹੁਤ ਧੰਨਵਾਦ ਸਰਦਾਰ ਕੁਲਵੰਤ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ 1999 ਦੇ ਵਿੱਚ ਰਿਟਾਇਰ ਹੋਏ SGPC ਦੇ ਸਕੱਤਰ ਵਜੋਂ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਹੈ ਅੱਜ ਮੀਟਿੰਗ ਦੇ ਵਿੱਚ ਕੀ ਕੁਛ ਹੋਇਆ ਹੈ, ਹਾਲਾਂਕਿ ਨਹੀਂ ਸਾਫ਼ ਕੀਤਾ ਗਿਆ ਅਤੇ ਮੀਟਿੰਗ ਜਿਹੜੇ ਏਜੰਡੇ ਨੂੰ ਲੈ ਕੇ ਕੀਤੀ ਗਈ ਸੀ ਉਸ ਦੇ ਵਿੱਚ ਵੀ ਕੋਈ ਖਾਸ ਸਪਸ਼ਟੀਕਰਨ ਨਹੀਂ ਮਿਲਿਆ, ਸਪਸ਼ਟ ਜਵਾਬ ਨਹੀਂ ਮਿਲਿਆ, ਜਿਹੜਾ ਸਮਾਨ ਵਾਪਸ ਆਇਆ ਉਹ ਹੈ ਕਿੱਥੇ, ਵੱਡਾ ਸਵਾਲ ਇਹੀ ਸੀ, ਉਹਦਾ ਆਂਸਰ ਹਾਲੇ ਤੱਕ ਨਹੀਂ ਮਿਲਿਆ। ਵੀਡੀਓ ਜਰਨਲਿਸਟ ਦਲਪ੍ਰੀਤ ਸਿੰਘ ਦੇ ਨਾਲ ਹਰਸ਼ਰਨ ਕੌਰ, ਦ ਖਾਲਸ TV ਲਈ ਅੰਮ੍ਰਿਤਸਰ ਸਾਹਿਬ ਤੋਂ ਖਾਸ ਰਿਪੋਰਟ।